ਲਈ ਲੀਵਰ ਨਵੀਂ ਗੱਡੀ ਕਿਆ ਬਾਤ ਆ ਵੀਰੇ, ਗਰਦ ਠਾਤੀ। ਵੀਡੀਓ ਦੇਖੀ, ਚੱਲਦੀ ਚੱਲਦੀ ਸ਼ੇਅਰ ਹੋ ਗਈ। ਚੱਲ ਗੇੜੀ ਮਾਰਨ ਚੱਲ ਗਈ। ਉਹ ਭਰਾਵਾ ਹੁਣੇ 20 ਲੱਖ ਲਾ ਕੇ ਆਇਆ, ਹੁਣ ਜੇਬ ਨਹੀਂ ਸਾਥ ਦਿੰਦੀ। ਹੁਣ ਥੋੜੇ ਟਾਈਮ ਤੱਕ ਨੋ ਫਾਲਤੂ ਖਰਚੇ। ਉਹ ਕੀ ਭਰਾਵਾ ਚਿੜੀ ਦੇ ਦਿਲ ਜਿਹੜਾ ਦਿਲ ਰੱਖਿਆ ਤੂੰ। ਆ ਜਾ ਤੈਨੂੰ ਟ੍ਰਿਕ ਦੱਸਦਾ, 20,000 ਕਮਾ ਲੇਗਾ ਤੇ ਫਿਰ ਵੇਟ ਕਾਦੀ ਕਰ ਰਿਹਾ ਦੱਸ। ਇੰਡੀਅਨ ਗਵਰਨਮੈਂਟ ਦਾ ਇੱਕ ਰੂਲ ਹੈ ਜਿਹਦੇ ਵਿੱਚ ਤੂੰ 10 ਲੱਖ ਤੋਂ ਉੱਪਰ ਕੋਈ ਵੀ ਗੱਡੀ ਖਰੀਦੇਗਾ ਤਾਂ ਉਹਦੇ ਤੇ ਤੈਨੂੰ 1% TCS ਯਾਨੀ ਕਿ ਟੈਕਸ ਕਲੈਕਟਡ ਐਟ ਸੋਰਸਿਸ ਲੱਗੇਗਾ। ਹੁਣ ਤੈਨੂੰ ਆਹ 20 ਲੱਖ ਤੇ 1% 20,000 ਰੁਪਇਆ TCS ਤੂੰ ਵੀ ਭਰਿਆ ਹੋਏਗਾ। ਹੁਣ ਜਦੋਂ ਤੂੰ ਆਪਦੀ ITR ਭਰੇਗਾ ਉੱਥੇ ਬਸ ਤੂੰ ਫਾਰਮ ਨੰਬਰ 26 AS ਭਰਨਾ ਤੇ ਨਾਲ ਆਪਦੀ ਗੱਡੀ ਦਾ ਇਨਵੌਇਸ ਲਾ ਦੇਣਾ, ਤੇਰੇ 20,000 ਤੈਨੂੰ ਮਿਲ ਜਾਣਗੇ।